Shri Vahe Guru Sahib Ji Satnam Shri Vahe Guru Sahib Ji Tan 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 Jane Aya Jis Parsad Sab Jagat Taraya Tan Aavan Jane Aavan Ka Eh Swao Jan Ke Sang Chit Aave Nao Aap Mukat Mukat Kare Sansar Nanak Tis Jan Ko Sada Namaskar Aap Mukat Mukat Kare Sansar Nanak Tis Jan Ko Sada Namaskar Jeta Jiyo Pind Sab Tera Tu Antar Jami Purakh Pagvan Dasan Das Kahai Jan Nanak Jeha Tu Karai Hai Teha Ho Karib Khyan Dasan Das Kahai Jan Nanak Jeha Tu Karai Hai Teha Ho Karib Khyan Param Satkar Jog Juggo Jog Atal Chavar Takhat Shatr De Malak Rajan Raj Panan Pan Devan Dev Upma Mahan Bani Guru Guru Hai Bani Vet Bani Amrit Sare Gurbani Kahai Sevak Jan Mane Pratakh Guru Nistare Tan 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 Satguru Shri Guru Granth Sahib Ji Maharaj Satya Padshah Ji Di Pavan Pavitra Hazuri Vich Ate Gurdwara Singh Sabha Akal Sahib Vikhe Guru Karton Varsaye Mahapurush Brahm Gyani Brahm Srotri Brahm Neshti Tat Bete Bandagi Di Murat Satchkhand Vasi Tan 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 Sant Baba Isar Singh Ji Maharaj Rada Sahib Walian Da Jo Janam Dihada Hai Aap Ji Bahut Shraddha Bahut Satkar De Naal Mana Rahe Ho Bhai Sahib Bhai Daya Singh Ji Sant Sevak Jatha Jis jathe de utte satguran di badi kirpa hai Mahapurushan da janam dihada Bahut shraddha bhavna naal mana rahe han Parson de roj ton Ilahi bani de Sri Akhand Path Sahib aram hoye Amrit vele ton Sant Sevak Jathe De Samu Seva Dara Ne Shri Asa Ji Ji Varda Har Jas Kirtan Kita Uparant
ਆਰੰਭ ਹੋਏ ਸ੍ਰੀ ਆਖੰਡ ਪਾਠ ਸਾਹਿਬ ਜੀ ਦੇ ਭੋਗ ਦੇ ਸਲੋਕ ਆਪ ਜੀ ਨੇ ਸਰਵਣ ਕੀਤੇ ਹੈ। ਮੇਰੀ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਆ, ਭਾਈ ਸਾਵਧਾਨ ਇਕਾਗਰ ਚਿੱਤ ਹੋ ਕੇ ਬੈਠੋ ਤਾਂ ਕਿ ਆਪਾਂ ਮਹਾਂਪੁਰਸ਼ਾਂ ਦੀ ਮਹਿਮਾ ਕਰਕੇ ਕੀਮਤੀ ਸਮੇਂ ਨੂੰ ਸਫਲਾ ਕਰੀਏ। ਸਭ ਤੋਂ ਪਹਿਲਾਂ ਬੜੇ ਪਿਆਰ ਦੇ ਨਾਲ ਇਕਾਗਰ ਚਿੱਤ ਕਰਕੇ ਬੋਲੋ, ਗੁਰੂ ਸਾਹਿਬ ਜੀ ਨੇ ਜੋ ਗੁਰ ਫਤਿਹ ਬਖਸ਼ੀ ਹੈ ਗੁਰ ਫਤਿਹ ਦੀ ਸਾਂਝ ਕਰੀਏ। ਬੋਲੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ, ਫਿਰ ਦੁਬਾਰਾ ਬੋਲੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ। ਆਪ ਸਰਬੱਤ ਸੰਗਤ ਗੁਰਬਾਣੀ ਦਾ ਬਚਨਾ ਹਮ ਸੰਤਨ ਸਿਉਂ ਬਾਣ ਆਈ, ਮਹਾਂਪੁਰਸ਼ਾਂ ਦੇ ਨਾਲ ਸੰਬੰਧ ਜੁੜ ਜਾਣਾ, ਇਹ ਸਮਝੋ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਵਾ। ਅਤੇ ਮਹਾਂਪੁਰਸ਼ਾਂ ਦੇ ਜਨਮ ਦਿਨ ਦੇ ਸੰਬੰਧ ਵਿੱਚ ਆਪ ਜੀ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀ ਭਰ ਰਹੇ ਹੋ। ਆਪ ਸਰਬੱਤ ਸੰਗਤ ਜੀ ਨੂੰ ਬਾਬਾ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਾਰ ਵਧਾਈ ਹੋਵੇ। ਸੋ ਗੁਰਬਾਣੀ ਉਪਦੇਸ਼ ਕਰਦੀ ਵੀ ਸੰਤਾਂ ਦੀ ਜਿਹੜੀ ਮਹਿਮਾ ਵਣਾ, ਜੋ ਉਹਨਾਂ ਦੀ ਕਰਨੀ ਆ, ਜੋ ਕਥਨੀ ਆ, ਬਹੁਤ ਉੱਚੀ ਆ। ਸੰਤਨ ਕੀ ਮਹਿਮਾ ਕਵਨ ਬਖਾਨੋ, ਅਗਾਧ ਬੋਧ ਕਿਸ ਮਿਤ ਨਹੀਂ ਜਾਣਦਾ। ਕਹਿੰਦੇ ਸੰਤਾਂ ਦੀ ਮਹਿਮਾ ਆਪਾਂ ਕਿੰਨੀ ਕੁ ਕਰ ਸਕਦੇ, ਬਿਆਨ ਨਹੀਂ ਕੀਤੀ ਜਾ ਸਕਦੀ। ਸੰਤ ਰਹਿਤ ਸੁਣੋ ਮੇਰੇ ਭਾਈ, ਕਹਿੰਦੇ ਜਿਹੜੀ ਸੰਤਾਂ ਦੀ ਰਹਿਤ ਆ ਨਾ, ਹੇ ਮੇਰੇ ਭਾਈ ਮੇਰੇ ਵੀਰੋ, ਸੰਤਾਂ ਦੀ ਰਹਿਤ ਸਰਵਣ ਕਰੋ। ਉਹ ਕੀ ਮਹਿਮਾ ਕਥਨ ਨਾ ਜਾਈ, ਕਹਿੰਦੇ ਉਹਨਾਂ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ, ਬਿਆਨ ਨਹੀਂ ਕੀਤੀ ਜਾ ਸਕਦੀ। ਆਪ ਜੀ ਸੰਤ ਮਹਾਰਾਜ ਰਾੜਾ ਸਾਹਿਬ ਇੱਕ ਪ੍ਰੇਮੀ ਆ ਗਿਆ, ਬੇਨਤੀ ਕੀਤੀ ਆਪ ਜੀ ਦਾ ਜੀਵਨ ਲਿਖਣਾ, ਆਪ ਆਗਿਆ ਦਿਓ। ਮਹਾਂਪੁਰਸ਼ ਦਾ ਜੀਵਨ ਆਮ ਬੰਦਾ ਨਹੀਂ ਲਿਖ ਸਕਦਾ, ਅਸੀਂ ਬਾਹਰੀ ਜੀਵਨ ਲਿਖ ਲਵਾਂਗੇ ਕਿ ਬਾਬਾ ਜੀ ਕਿੰਨੇ ਵੱਡੇ ਉੱਡਦੇ ਸਨ, ਕਿੰਨਾ ਨਿਤਨੇਮ ਕਰਦੇ ਸਨ, ਕਿੰਨਾ ਉਹ ਪ੍ਰਚਾਰ ਕਰਦੇ ਸਨ। ਜਿਹੜੇ ਅੰਦਰ ਦੀ ਅਵਸਥਾ ਵਾਣਾ ਸਾਧ ਸੰਗਤ, ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਇਹ ਬਚਨ ਗੁਰਬਾਣੀ ਵਿੱਚ ਲਿਖੇ, ਕਹਿੰਦੇ ਭਿੰਨੀ ਰੈਨੜੀਏ ਚਾਮਕਨ ਤਾਰੇ, ਜਾਗਣ ਸੰਤ ਜਨਾ ਮੇਰੇ ਰਾਮ ਪਿਆਰੇ। ਰਾਮ ਪਿਆਰੇ ਸਦਾ ਜਾਗੇ, ਨਾਮ ਸਿਮਰੇ ਅਨ ਦਿਨ। ਪਰਮੇਸ਼ੁਰ ਦੇ ਪਿਆਰੇ ਤੇ ਇੱਕ ਵੀ ਸਵਾਸ ਆਪਣਾ ਖਾਲੀ ਨਹੀਂ ਜੇ ਜਾਣ ਦਿੰਦਾ। ਜਿਨ੍ਹਾਂ ਨੂੰ ਮਾਲਕ ਨੇ ਗਿਆਨ ਦਿੱਤਾ ਉਹਨਾਂ ਦੀ ਬਾਬਤ ਲਿਖਿਆ ਵੀ ਦਮ ਦਮ ਸਦਾ ਸੰਭਾਲਦਾ, ਦਮ ਦਮ ਸਦਾ ਸੰਭਾਲਦਾ ਤੇ ਦਮ ਨਾ ਬਿਰਥਾ ਜਾਏ,
जन्म मरण का भव गया, जीवन पदवी पाई। फिर होर वचन किया, जिन्ना सास गिरास ना विसरै, हर नामा मन मंत धन से सेई नानका, ते पूरन सोई संत। जेडे नाम अपनी सुरती विच कदे भी नाम नूं छड्डदे नहीं, सो संत बाबा ईसर सिंह जी महाराज, आप जानते हो इन्हां दा पिंड आलोवाल, नंबरदार सरदार राम सिंह जी, ते सत्कार योग माता रतन कौर। 5 अगस्त बाबा जी ने आलोवाल पिंड विच जन्म लिया। माता पिता का सुभा जिहड़ा सी ना, वो असी संत सेवी नंबरदार जी, कोई भी गरीब आना, पिंड का कोई भी काम आना, वो अगे लग के सेवा समझ के काम करते सन। उन्हां दा सुभा सी भी कोई दुखी ना जावे, जेड़ा साडे घर आया वो सुखी जावे। माता रतन कौर जी का सुभा सी, कोई भी गरीब गुरबा आउंदा उसनों प्रशादे पानी की सेवा करते हैं, बड़े चाह नाल शौक नाल, ते बाणी का नितनेम रोज करते। जेड़ा घर का माहौल सी ना, वो धार्मिक माहौल सी। कहिंदे एक बार पिंड दे बाहर कोई फकीर आ गया, नंबरदार राम सिंह जी प्रशादा लैके जांदे आ, प्रशादे पानी की सेवा करदे। वो संत वो फकीर जदों चले ना, सरदार राम सिंह जी नूं कहिंदे भी असी तुहानूं कुछ देना वा। उन्हां दे पास गुलाब दा फुल सी, गुलाब दा फुल। ओ नंबरदार राम सिंह जी नूं दित्ता, कहिंदे घर लै जाओ, इह जिवें फुल खुशबू दे रहा ना, ताड़े घर जिहड़ा साहब ज्यादा प्रगट होवेगा वो एवें संसार दे विच नाम दी खुशबू वंडूगा। ये वचन दिते, कहिंदे इहदी खुशबू गुलाब दे फुल दी तां 2-4 दिनां विच खत्म हो जानी आ, पर उहनां दी खुशबू जिन्ना चिर दुनिया वाना उन्ना चिर खुशबू रहेगी। नंबरदार जी ने आके अपनी धर्म पत्नी बीबी रतन कौर जी दे नाल विचार किते, क्या महापुरुष गुलाब का फुल दे गए ने, ते नाल उन्होंने ये वचन किया। ते उत्थे वेखो माता रतन कौर किन्ने गुरसिखी नूं परपक सन, कहिंदे तुसीं इह बेनती करनी सी कि जिथे ओ साडा बेटा नाम दी महक नाम दी खुशबू संगतां दे विच बख्शर करे, उत्थे साडे घर विच भी उहनां दा निवास रहे।
ਸੋ ਸਤਿਗੁਰਾਂ ਦੀ ਕਿਰਪਾ ਹੋਈ, ਮਹਾਂਪੁਰਸ਼ਾਂ ਨੇ ਜਨਮ ਲਿਆ। 4 ਸਾਲ ਦੀ ਅਜੇ ਉਮਰ ਆ, ਨਾਮ ਗੁਲਾਬ ਸਿੰਘ ਰੱਖਿਆ। ਮਾਤਾ ਪਿਤਾ ਸੰਤ ਸੇਵੀ ਸਨ ਪਟਿਆਲੇ, ਵਿਦੋਸੀ ਬਾਬਾ ਵੀਰਮਦਾਸ ਜੀ ਦੇ ਪਾਸ ਲੈ ਕੇ ਗਏ। ਬਾਬਾ ਵੀਰਮਦਾਸ ਜੀ ਦਾ ਸੁਭਾਅ ਜਿਹੜਾ ਨਾ ਬੜਾ ਗਰਮ ਸੀ। ਉਹ ਛੇਤੀ ਕੀਤਿਆਂ ਕਿਸੇ ਨੂੰ ਲਵੇ ਨਹੀਂ ਸੀ ਲਾਉਂਦੇ, ਡਾਂਗ ਲੈ ਕੇ ਭੱਜਦੇ ਸਨ ਪਿੱਛੇ। ਆਮ ਬੰਦਾ ਉਹਨਾਂ ਦੇ ਨੇੜੇ ਨਹੀਂ ਸੀ ਜਾਂਦਾ। ਜਦੋਂ ਸਰਦਾਰ ਰਾਮ ਸਿੰਘ ਜੀ, ਬੀਬੀ ਰਤਨ ਕੌਰ ਜੀ ਆਪਣੇ ਬੱਚੇ ਗੁਲਾਬ ਸਿੰਘ ਜੀ ਨੂੰ ਲੈ ਕੇ ਗਏ ਤੇ ਉਹਨਾਂ ਨੇ ਬੜੇ ਸਤਿਕਾਰ ਦੇ ਨਾਲ ਬਿਠਾਇਆ। ਜਿਵੇਂ ਵੀਰਮਦਾਸ ਜੀ ਸਮਾਧੀ ਵਿੱਚ ਬੈਠੇ ਨੇ, ਇਵੇਂ ਗੁਲਾਬ ਸਿੰਘ ਜੀ ਵੀ ਬੈਠ ਗਏ ਤੇ ਸਾਧ ਸੰਗਤ ਵੀਰਮਦਾਸ ਪੁੱਛਦਾ, ਮਹਾਂਪੁਰਸ਼ ਪੁੱਛਦੇ ਆ ਰਾਮ ਸਿੰਘ ਜੀ ਨੂੰ ਕਿ ਇਹ ਕੌਣ ਨੇ, ਪਛਾਣੋ ਇਹਨਾਂ ਨੂੰ ਕੌਣ ਨੇ। ਉਹਨਾਂ ਦੀ ਗੱਲ ਸਮਝ ਵਿੱਚ ਨਹੀਂ ਆਉਂਦੀ। ਦੂਜੀ ਵਾਰ ਫਿਰ ਕਿਹਾ, ਕਹਿੰਦੇ ਇਹ ਕੌਣ ਨੇ ਜਿਹੜੇ ਸਮਾਧੀ ਲਾ ਕੇ ਬੈਠੇ ਆ। ਤੀਜੀ ਵਾਰ ਫਿਰ ਕਿਹਾ ਕੌਣ ਨੇ, ਤੇ ਸਰਦਾਰ ਰਾਮ ਸਿੰਘ ਜੀ ਕਹਿੰਦੇ ਮੇਰਾ ਪੁੱਤਰ ਆ ਗੁਲਾਬ ਸਿੰਘ। ਤੇ ਬਾਬਾ ਵੀਰਮਦਾਸ ਜੀ ਕਹਿੰਦੇ ਅਸੀਂ ਵੀ ਸੰਤਵਾਂ, ਪਰ ਤੁਹਾਡਾ ਬੇਟਾ ਮਹਾਨ ਮਹਾਂਪੁਰਸ਼ ਬਣ ਗਿਆ, ਇਹ ਨਾਮ ਦੇ ਰਸੀਏ ਬੇਅੰਤ ਸੰਗਤਾਂ ਨੂੰ, ਦੁਖੀਆਂ ਨੂੰ, ਰੋਗੀਆਂ ਨੂੰ ਨਾਮ ਦੇ ਨਾਲ ਜੋੜ ਕੇ ਉਹਨਾਂ ਦਾ ਭਲਾ ਕਰਨਗੇ। ਇਹ ਬਾਬਾ ਵੀਰਮਦਾਸ ਜੀ ਨੇ ਵੀ ਕਿਰਪਾ ਕੀਤੀ। ਸੋ ਸਾਧ ਸੰਗਤ, ਛੋਟੀ ਉਮਰ ਤੋਂ ਸੁਭਾਅ ਸੀ ਸਿਮਰਨ ਕਰਨ ਦਾ, ਬਾਣੀ ਪੜ੍ਹਨ ਦਾ। ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਗੇ। ਪਟਿਆਲੇ ਦੇ ਵਿੱਚ ਫੌਜ ਤੋਪਖਾਨੇ ਵਾਲੇ ਜਿਹੜੇ ਗਰਾਊਂਡ ਦੇ ਵਿੱਚ ਖੇਡਣ ਆਇਆ ਕਰਦੇ ਨੇ, ਅਤੇ ਇਹਨਾਂ ਦੀ ਉਮਰ ਕੁਝ ਵੱਡੀ ਹੋਈ ਤਾਂ ਗਰਾਊਂਡ ਵਿੱਚ ਜਾਂਦੇ ਆ ਸਕੂਲ ਵਿੱਚ ਪੜ੍ਹਦੇ ਹੋਏ, ਪਰ ਜ਼ਿਆਦਾ ਵਚਨ ਕਰਦੇ ਆ ਪਰਮਾਰਥ ਦੇ, ਦੂਜੇ ਨਹੀਂ ਕਰਦੇ। ਤੋਪਖਾਨੇ ਦੇ ਜਿਹੜੇ ਫੌਜੀ ਵੀਰ ਸਨ ਉਹਨਾਂ ਨੂੰ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਦੀ ਸੰਗਤ ਪ੍ਰਾਪਤ ਸੀ, ਜਿਨ੍ਹਾਂ ਵਿੱਚ ਬਾਬਾ ਹੀਰਾ ਸਿੰਘ ਜੀ ਦਾ ਜ਼ਿਕਰ ਆਉਂਦਾ। ਜਦੋਂ ਵੀ ਬੈਠਣਾ, ਬਾਬਾ ਹੀਰਾ ਸਿੰਘ ਜੀ ਨੇ ਸੰਤ ਬਾਬਾ ਅਤਰ ਸਿੰਘ ਜੀ ਉਹਨਾਂ ਦੀ ਮਹਿਮਾ ਕਰਨੀ, ਫਿਰ ਰੇਰੂ ਸਾਹਿਬ ਜੀ ਮਹਿਮਾ ਕਰਨੀ ਕਿ ਦਸਵੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਉੱਚ ਦੇ ਪੀਰ ਦੇ ਰੂਪ ਵਿੱਚ ਰੇਰੂ ਸਾਹਿਬ ਆਏ ਸਨ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਨਬੀ ਖਾਂ, ਗਨੀ ਖਾਂ, ਇਹ 5 ਗੁਰਸਿੱਖ ਨਾਲ ਨੇ। ਪਿੰਡ ਰਾਮਪੁਰ ਤੋਂ ਇੱਕ ਮਾਤਾ ਨੇ ਸਤਿਗੁਰਾਂ ਨੂੰ ਦੁੱਧ ਛਕਾਉਣ ਦੀ ਸੇਵਾ ਕੀਤੀ। ਸਤਿਗੁਰ ਸੱਚੇ ਪਾਤਸ਼ਾਹ ਜੀ
उस माता जी सेवा प्रवान करके उन्हें वर दिता सी। उस दे पुत्र दा नाम सी भारा मल। महापुरुष कहिंदे संत बाबा अतर सिंह जी श्री गुरु गोबिंद सिंह साहब महाराज उस बीबी नूं पुछदे आ भी तेरे बेटे दा नाम की है। कहिंदे भारा। गुरु साहब कहिंदे जिवें तेरे बेटे दा कारोबार भारा होवेगा जिवें नाम भारा वा परिवार भारा होवेगा। ये इतिहास बाबा हीरा सिंह जी इन्हां नूं सुणाउंदे आ। जैसी संगत तैसी रंगत। कहिंदे जदों स्कूल विच छुट्टी होवेगी ना उदों रेरू साहिब जावांगे संत बाबा अतर सिंह जी महापुरशां दे दर्शन करांगे। पटियाले तों संगत चली जिन्हां विच बाबा हीरा सिंह जी गुलाब सिंह जी ते होर संगतां सानेवाल स्टेशन तो उतर के लैन ते ही तुरद्या तुरद्या बगीची विच पहुंच गए। अगे महापुरश बैठे सन गुरफतेह जी सांझ करके बैठ गए ते बाबा जी पुछदे आ भाई हीरा सिंह नूं कि भाई हीरा सिंह जी किन्नी छुट्टी आए हो। कहिंदे जी तीन चार दिन की छुट्टी मिली आ इस बारी छेती वापस आ चले जाना अपनी ड्यूटी ते। इन्हां नूं पुछिया स्कूल दी वर्दी पहनी हुई सी बाबा जी ने कहिंदे तुसी काका जी किन्नी छुट्टी आए हो। दोने हाथ जोड़े बेनती की असी पक्की छुट्टी लैन वास्ते आए हैं। कहिंदे पक्की छुट्टी कित्थों लैनी आ। कहिंदे 84 लाख जून विचों काल दे दायरे तो सानू लांभे कर दे। ये इच्छा लैके आए हैं ताडे दर ते। संत बाबा अतर सिंह जी महापुरश कहिंदे फिर अमृत पान करना पवेगा अमृत छकना पवेगा। कहिंदे सत वचन जिवें आप जी का हुक्म आ उवें कृपा कर दिओ। सानू 84 लाख जून विचों छुट्टी मिलनी चाहिए। गुरद्वारा श्री रेरू साहिब विखे दूजे दिन खंडे बाटे का अमृत तैयार होया जिस विच संत बाबा अतर सिंह जी पंजा प्यारियां विच बाबा भगवान सिंह जी रेरू साहिब पंजा प्यारियां विच बाबा नत्था सिंह जी ये महापुरश पंजा प्यारियां विच गुरुद्वारे साहब के ग्रंथी साहबान अमृत का बाटा तैयार किया। ये सारे महापुरश जिन्हां दे रोम रोम विच बाणी वसी हुई सी जदों दृष्टि जल विच पा के अमृत छकाया ना अरदास बेनती की संत बाबा अतर सिंह जी महापुरशा ने आप मूल मंत्र का जाप दृढ़ करवाया वाहगुरु गुरमंत्र का जाप दृढ़ करवाया। पांच रहतां बारे दसिया चार करहतां बारे दसिया जो हुक्म आया सोरठ महला पंजवां घर दूजा चौप दे एक ओंकार सतगुर प्रसाद एक पिता एक सके हम बारक तू मेरा गुर भाई। ईडी अखर तो
संत बाबा आतर सिंह जी महापुरुष ने ईसर सिंह नाम रखिया रेरू साहब गुरुद्वारे विखे नाम रख के अपने कोल अपने अंग संग हर वेले हुक्म करता भी साढ़े नेड़े रहना साध संगत संत बाबा आतर सिंह जी महापुरशां दा नितनेम सारा दिन हल वाहुणा खेतीबाड़ी करनी अनाज पैदा करके फिर लंगर लाए संत बाबा ईसर सिंह जी महाराज 1923 विच रेरू साहिब पहुंचे ने ये भी सेवा दे विच जुट गए जो संत बाबा आतर सिंह जी महाराज सेवा कर दिया ते महापुरुष भी सेवा कर रहे ने ते कई बार सेवा करदियां जोड़ियां दी सेवा करनी बर्तना दी सेवा करनी झाड़ू दी सेवा करनी जिवें अज कल गुरद्वारा श्री राड़ा साहब विखे डंगर ने मझां गावां उस टाइम ते गुरद्वारा श्री रेरू साहब विखे भी बहुत डंगर सन बाबा जी ने मझां गावां गुरद्वारा श्री रेरू साहब जी दियां चरौनियां सेवा करनी पिता राम सिंह जी माता रतन कौर कई बार पुत्र दा मोह माँ प्यो नूं आ जांदा कि साडा बेटा साडे कोल रवे रेरू साहब आके वड्डे महापुरशां नूं बेनती करनी कि असी बाबा ईसर सिंह जी नूं मिलना उन्होंने हुक्म करना भी गुरु घर के डंगर चार दे पे ने मझां गावां जे ताडा मन करदा ते जाके मिला हो उत्थे बाहर जाके मिल के आना खेतां दे विच ते कई बार माता पिता ने आखना कि तुसी आओ अपने पिंड आओ ते बाबा जी ने अगों बेनती करनी कि मेरा जेड़ा घर वा ना मुक्ति दा दर मेरा असली घर ये गुरद्वारा श्री रेरू साहब ही है मैनू इत्थे रह के बहुत आनंद प्राप्त हुंदा सो साध संगत महापुरश रेरू साहब वड्डे महापुरशां दी हजूरी विच कीर्तन दी दात बख्शिश होई अते गुरु घर दे विच महापुरशां दी प्रीख्या भी होई संत बाबा आतर सिंह जी 9 बजे तो लै के रात 12 बजे तक बाबे गोखे दी छपड़ी ते रोज सिमरन करन वास्ते जाया करदे सन 9 बजे कथा दा भोग गुरद्वारा श्री रेरू साहिब विखे पै जांदा सी संगतां अपने पिंडां नूं अपने घरां नूं चले जाणा ते संत बाबा आतर सिंह जी महाराज बाबा भगवान सिंह जी महापुरश संत बाबा ईसर सिंह जी महापुरश बाबा किशन सिंह जी बाबा हीरा सिंह जी बाबा नत्था सिंह जी ये सारे महापुरश बाबे गोखे दी छपड़ी ते सिमरन करन वास्ते जांदे आ साध संगत बाबा जी तां भोरे विच बैठ जांदे ने ते दूजे महापुरश बाहर बरोटे थले बैठ के सिमरन करदे चाहे महीना पोह दा वा चाहे महीना हाड़ दा वा चाहे शरीरक ढिल मठ वा ठंड वा गर्मियां
ਮਹਾਂਪੁਰਸ਼ਾਂ ਨੇ ਦੇ ਨਾਗਾ ਨਹੀਂ ਸੀ ਪਾਇਆ। ਠੰਡ ਦੇ ਵਿੱਚ ਵੀ ਸਿਮਰਨ ਕਰਨਾ, ਗਰਮੀ ਵਿੱਚ ਵੀ ਕਰਨਾ, ਤਾਂ ਇਹਨਾਂ ਸਾਰੇ ਮਹਾਂਪੁਰਸ਼ਾਂ ਨੂੰ ਇੱਕ ਹੁਕਮ ਸੀ। ਛੋਟੇ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਦੱਸਦੇ ਸਨ ਵੀ ਸਾਨੂੰ ਉੱਪਰ ਨੂੰ ਵੇਖਣ ਦਾ ਹੁਕਮ ਨਹੀਂ ਸੀ, ਹਮੇਸ਼ਾ ਨੀਵਾਂ ਵੇਖਣਾ, ਸਿਰ ਨੀਵਾਂ ਕਰਕੇ ਚੱਲਣਾ। 12 ਵਜੇ ਤੋਂ ਲੈ ਕੇ 1 ਵਜੇ ਤੱਕ ਪੱਕਾ ਭੋਰਾ ਸਾਹਿਬ ਜਾ ਕੇ ਵਿਸ਼ਰਾਮ ਕਰਦੇ ਅਤੇ 1 ਵਜੇ ਸਨ ਕੇਸ਼ੀ ਇਸ਼ਨਾਨ ਕਰਕੇ ਸੰਤ ਬਾਬਾ ਅਤਰ ਸਿੰਘ ਦੀ ਮਹਾਂਪੁਰਸ਼ ਫਿਰ ਨਾਮ ਨਾਲ ਜੁੜ ਜਾਂਦੇ। ਪ੍ਰੇਮੀ ਦੱਸਦੇ ਕਹਿੰਦੇ 101 ਡੋਲ ਦੇ ਨਾਲ ਇਸ਼ਨਾਨ ਕਰਿਆ ਕਰਦੇ ਸਨ। ਇਹ ਸੇਵਾ ਬਰਵਾਲੀ ਪਿੰਡ ਤੋਂ ਇੱਕ ਪ੍ਰੇਮੀ ਸੀ, ਉਹ ਰੋਜ਼ ਸੇਵਾ ਕਰਨ ਵਾਸਤੇ ਆਇਆ ਕਰਦਾ ਸੀ। ਕਹਿੰਦੇ ਇੱਕ ਦਿਨ ਨਾ ਆਇਆ ਅਤੇ ਸੰਤ ਬਾਬਾ ਈਸ਼ਰ ਸਿੰਘ ਦੀ ਮਹਾਂਪੁਰਸ਼ਾਂ ਦੀ ਡਿਊਟੀ ਲੱਗ ਗਈ। ਕਹਿੰਦੇ ਤੁਸੀਂ ਪਾਣੀ ਕੱਢੋ, ਡੋਲ ਨੂੰ ਕਹਿੰਦੇ ਨਵਾਂ ਰੱਸਾ ਪਾਇਆ ਹੋਇਆ ਸੀ ਅਤੇ ਬਾਬਾ ਜੀ ਉਸ ਦਿਨ ਪਤਾ ਨਹੀਂ ਕਿੰਨੇ ਡੋਲ ਕੱਢੇ, ਹੱਥ ਜਿਹੜੇ ਕੋਮਲ ਸਨ, ਨਵਾਂ ਰੱਸਾ ਵੱਜ ਵੱਜ ਕੇ ਲਹੂ ਸਿਮਣ ਲੱਗ ਪਿਆ। ਪਿੰਡ ਰਾਮਪੁਰ ਤੋਂ ਬਾਬਾ ਬਿਸ਼ਨ ਸਿੰਘ ਜੀ ਉਹ ਉੱਥੇ ਪਹੁੰਚੇ ਪੱਕਾ ਭੋਰਾ ਸਾਹਿਬ ਵਿਖੇ, ਦੇਖਿਆ ਕਿ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਸ਼ ਇਸ਼ਨਾਨ ਕਰ ਰਹੇ ਨੇ ਅਤੇ ਇਹਨਾਂ ਦੇ ਹੱਥਾਂ ਵਿੱਚੋਂ ਲਹੂ ਸਿਮਣ ਲੱਗ ਪਿਆ। ਜਿਹੜਾ ਰੱਸਾ ਵਾ ਉਸਨੂੰ ਵੀ ਲਹੂ ਲੱਗ ਗਿਆ, ਖੂਨ ਲੱਗ ਗਿਆ ਅਤੇ ਸਾਧ ਸੰਗਤ ਬਾਬਾ ਬਿਸ਼ਨ ਸਿੰਘ ਜੀ ਨੇ ਜਾ ਕੇ ਰੱਸਾ ਫੜ ਲਿਆ। ਸੰਤ ਬਾਬਾ ਅਤਰ ਸਿੰਘ ਜੀ ਕਹਿੰਦੇ ਅੱਜ ਇਹਨਾਂ ਦੀ ਅਸੀਂ ਪ੍ਰੀਖਿਆ ਲੈ ਰਹੇ ਸੀ, ਇਹ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਗਿਆ, ਇਹ ਕਾਮਯਾਬ ਹੋ ਗਏ ਅਤੇ ਬੜੇ ਖੁਸ਼ ਹੋ ਕੇ ਮਹਾਂਪੁਰਸ਼ਾਂ ਨੇ ਸੰਤ ਬਾਬਾ ਹੀਰਾ ਸਿੰਘ ਜੀ, ਬਾਬਾ ਭਗਵਾਨ ਸਿੰਘ ਜੀ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ਾਂ ਨੂੰ ਵਾਰੀ ਵਾਰੀ ਕੋਲ ਬੁਲਾਇਆ। ਪਹਿਲਾਂ ਬਾਬਾ ਹੀਰਾ ਸਿੰਘ ਨੂੰ ਪੁੱਛਿਆ ਵੀ ਤੁਹਾਡੀ ਸੇਵਾ ਪ੍ਰਵਾਨ ਹੋ ਗਈ, ਕੁਝ ਮੰਗੋ। ਬਾਬਾ ਹੀਰਾ ਸਿੰਘ ਜੀ ਦੋਨੇ ਹੱਥ ਜੋੜ ਕੇ ਬੇਨਤੀ ਕੀਤੀ, ਮੇਰੇ ਰੋਮ ਰੋਮ ਵਿੱਚ ਨਾਮ ਚੱਲੇ, ਰੋਮ ਰੋਮ ਇਹ ਕਿਰਪਾ ਕਰ ਦਿਓ ਵੀ ਕੋਈ ਵੀ ਰੋਮ ਨਾਮ ਤੋਂ ਵਾਂਝਾ ਨਾ ਰਵੇ। ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਸ਼ ਕਹਿੰਦੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਨਗੇ, ਤੁਹਾਡੇ ਰੋਮ ਰੋਮ ਦੇ ਵਿੱਚੋਂ ਨਾਮ ਚੱਲੂਗਾ। ਫਿਰ ਵਾਰੀ ਆਈ ਬਾਬਾ ਭਗਵਾਨ ਸਿੰਘ ਜੀ ਦੀ, ਉਹਨਾਂ ਨੂੰ ਬੁਲਾਇਆ, ਤੁਹਾਡੀ ਸੇਵਾ ਬਹੁਤ ਆ, ਕਿਉਂਕਿ ਬਾਬਾ ਭਗਵਾਨ ਸਿੰਘ ਜੀ ਵੀ ਬਹੁਤ ਨਿਮਰਤਾ ਦੀ ਮੂਰਤ ਸਨ, ਗਰੀਬੀ ਬਹੁਤ ਉਹਨਾਂ ਨੇ ਧਾਰਨ ਕੀਤੀ ਹੋਈ ਸੀ। ਨਾਮ ਇੰਨਾ ਜਪਿਆ, ਕਿਸੇ ਨੂੰ ਜਾਰ ਨਹੀਂ ਕੀਤਾ। ਉਹਨਾਂ ਨੂੰ ਕਿਹਾ ਵੀ ਤੁਹਾਡੇ ਉੱਤੇ ਗੁਰੂ ਨਾਨਕ ਖੁਸ਼ ਹੋਇਆ, ਦੱਸੋ ਤੁਹਾਡੀ ਕੋਈ ਇੱਛਾ ਹੋਵੇ ਗੁਰੂ ਸਾਹਿਬ ਨੂੰ ਬੇਨਤੀ ਕਰੀਏ, ਉਹ ਪ੍ਰਵਾਨ ਕਰ ਲੈਣ। ਅਤੇ ਬਾਬਾ ਭਗਵਾਨ ਸਿੰਘ ਜੀ ਕਹਿੰਦੇ ਸਾਡੀ ਇੱਛਾ ਵਾ ਕਿ ਸਾਨੂੰ ਇੰਨੀ ਗਰੀਬੀ ਦੇ ਦਿਓ ਵੀ ਨਾਮ ਨਾ ਵਿਸਰੇ, ਇੰਨੀ ਗਰੀਬੀ ਦੇ ਦਿਓ ਨਾਮ ਦੇ ਨਾਲ ਜੁੜੇ ਰਹੀਏ। ਉਹਨਾਂ ਦੀ ਬੇਨਤੀ ਵੀ ਪ੍ਰਵਾਨ ਕਰ ਲਈ। ਵਾਰੀ ਆ ਗਈ ਮਹਾਂਪੁਰਸ਼ਾਂ ਦੀ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਇਹਨਾਂ ਨੂੰ ਬੁਲਾਇਆ
ਕਹਿੰਦੇ ਦੱਸੋ ਤੁਹਾਡੀ ਸੇਵਾ ਪ੍ਰਵਾਨ ਇਹ ਰੇਰੂ ਸਾਹਿਬ ਰਹਿੰਦਿਆਂ ਬਚਨ ਕੀਤੇ ਤੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੋਨੇ ਹੱਥ ਜੋੜ ਕੇ ਨਾ ਬੇਨਤੀ ਕੀਤੀ ਨਿਰੰਕਾਰ ਦਾ ਕੀਰਤਨ ਨਾ ਵਿਸਰੇ ਨਿਰੰਕਾਰ ਦੀ ਕੀਰਤੀ ਬਖਸ਼ੋ ਕਿ ਹਰ ਵੇਲੇ ਨਿਰੰਕਾਰ ਦਾ ਕੀਰਤਨ ਹੀ ਭੋਜਨ ਬਣ ਜਾਵੇ ਤੇ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਸ਼ਾਂ ਨੇ ਫਿਰ ਕਿਰਪਾ ਕੀਤੀ ਕਹਿੰਦੇ ਤੁਸੀਂ ਨਿਰੰਕਾਰ ਦਾ ਕੀਰਤਨ ਕਰੋਗੇ ਤੁਹਾਡਾ ਕੀਰਤਨ ਦੁਨੀਆ ਕਰੂਗੀ ਤੁਹਾਡਾ ਕੀਰਤਨ ਸੰਸਾਰ ਕਰੂਗਾ ਇਹ ਮਹਾਂਪੁਰਸ਼ਾਂ ਦੇ ਬਚਨ ਸਨ ਅੱਜ ਦੇਖੋ ਕੋਈ ਐਸਾ ਦੇਸ਼ ਹੋਵੇ ਜਿੱਥੇ ਮਹਾਂਪੁਰਸ਼ਾਂ ਦੀ ਕੀਰਤੀ ਨਾਮ ਦੀ ਹੋਵੇ ਗੁਰਸਿੱਖ ਪਿਆਰੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦਾ ਨਿਰਮਲ ਜੀਵਨ ਦੇਖ ਕੇ ਸਭ ਸੰਗਤਾਂ ਧੰਨ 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 ਕਹਿੰਦੀਆਂ ਕਿ ਧੰਨ ਮਹਾਂਪੁਰਸ਼ ਨੇ ਜਿਨ੍ਹਾਂ ਨੇ ਸੰਸਾਰ ਵਿੱਚ ਆ ਕੇ ਨਾਮ ਦੀ ਕਮਾਈ ਕੀਤੀ ਅਤੇ ਸਾਧ ਸੰਗਤ ਧੰਨ ਜਨਨੀ ਜਿਨ ਜਾਇਆ ਧੰਨ ਪਿਤਾ ਪ੍ਰਧਾਨ ਉਹ ਮਾਂ ਰਤਨ ਕੌਰ ਪਿਤਾ ਸਰਦਾਰ ਰਾਮ ਸਿੰਘ ਜੀ ਕਿੰਨੀ ਬੰਦਗੀ ਹੋਵੇਗੀ ਉਹਨਾਂ ਦੀ ਕਈ ਜਨਮਾਂ ਦੀ ਬੰਦਗੀ ਹੋਵੇ ਨਾ ਤਾਂ ਸਾਧ ਸੰਗਤ ਭਗਤ ਭਗਤੀ ਕਰਨ ਵਾਲਾ ਪੁੱਤਰ ਮਿਲਦਾ ਜਿਨ੍ਹਾਂ ਦੀ ਬਹੁਤ ਬੰਦਗੀ ਹੋਵੇ ਜਿੱਥੇ ਮਾਂ ਪਿਓ ਨੂੰ ਆਪਾਂ ਧੰਨ ਕਹਿੰਦੇ ਹਾਂ ਉੱਥੇ ਉਸ ਪਿੰਡ ਨੂੰ ਵੀ ਧੰਨ ਕਿਹਾ ਜਾਂਦਾ ਕਹਿੰਦੇ ਧੰਨ ਸੋ ਗਾਓ ਧੰਨ ਸੋ ਠਾਓ ਧੰਨ ਪਨੀਤ ਕੁਟੰਬ ਸਭ ਲੋਏ ਕਹਿੰਦੇ ਉਹ ਨਗਰ ਵੀ ਧੰਨਾ ਆਲੋਵਾਲ ਜਿੱਥੇ ਮਹਾਂਪੁਰਸ਼ਾਂ ਨੇ ਜਨਮ ਲਿਆ ਉਹ ਜਗ੍ਹਾ ਵੀ ਧੰਨਵਾ ਉੱਥੋਂ ਦੇ ਲੋਕ ਵੀ ਧੰਨਤਾ ਦੇ ਯੋਗ ਬਣ ਗਏ ਧੰਨ ਸੋ ਗਾਓ ਧੰਨ ਸੋ ਠਾਓ ਧੰਨ ਪਨੀਤ ਕੁਟੰਬ ਸਭ ਲੋਏ ਆਇਆ ਉਹ ਪ੍ਰਵਾਨ ਹੈ ਜੇ ਕੁੱਲ ਕਾ ਕਰੇ ਉਧਾਰ ਕਹਿੰਦੇ ਆਉਂਦੇ ਤੇ ਸਾਰੇ ਨੇ ਪਰ ਪ੍ਰਵਾਨ ਕੌਣ ਨੇ ਜਿਹੜੇ ਆਪਣੀ ਕੁੱਲ ਦਾ ਆਪਣੇ ਪਰਿਵਾਰ ਦਾ ਆਪਣੇ ਦੇਸ਼ ਦਾ ਆਪਣੇ ਮਹੱਲੇ ਦਾ ਭਲਾ ਕਰ ਜਾਣ ਉਹਨਾਂ ਦਾ ਆਉਣਾ ਸੰਸਾਰ ਵਿੱਚ ਪ੍ਰਵਾਨ ਪਰ ਮਹਾਂਪੁਰਸ਼ਾਂ ਨੇ ਤਾਂ ਕਰੋੜਾਂ ਦਾ ਹੀ ਭਲਾ ਕੀਤਾ ਜੀ ਗੁਰਮੁਖ ਕੋਟ ਉਧਾਰ ਦਾ ਭਾਈ ਦੇ ਨਾਵੈ ਏਕ ਕਣੀ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਸ਼ਾਂ ਨੇ ਇੱਕ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ ਤੇ ਕਿਰਪਾ ਕੀਤੀ ਇਹੋ ਜਿਹਾ ਪੁੱਤ ਪੈਦਾ ਕੀਤਾ ਉਹਨਾਂ ਨੇ ਤਾਂ ਇੱਕ ਨੂੰ ਅੰਮ੍ਰਿਤਪਾਨ ਕਰਾਇਆ ਤੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ਾਂ ਨੇ ਅੱਗੇ ਲੱਖਾਂ ਨੂੰ ਹੀ ਅੰਮ੍ਰਿਤਪਾਨ ਕਰਾ ਦਿੱਤਾ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਤੋਂ ਕਿੰਨੇ ਗੁਰਦੁਆਰੇ ਸਾਹਿਬ ਬਣ ਗਏ ਰਾੜਾ ਸਾਹਿਬ ਇਸ ਦੇਸ਼ ਵਿੱਚ ਵੀ ਬਾਹਰਲੇ ਦੇਸ਼ਾਂ ਵਿੱਚ ਵੀ ਇਹ ਸਾਰੀ ਕਮਾਈ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ਾਂ ਦੀ ਆਪਾਂ ਹੁਣ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਵੀ ਸੰਤ ਕਹਿੰਦੇ ਕਿਹਨੂੰ ਆ ਸੰਤ ਦੇ ਵਿੱਚ ਗੁਣ ਕਿਹੜੇ ਕਿਹੜੇ ਹੁੰਦੇ ਆ ਆਪਾਂ ਭੇਖ ਨੂੰ ਹੀ ਸੰਤ ਕਹਿ ਦਿੰਦੇ ਕਈ ਵਾਰ ਭੁਲੇਖਾ ਖਾ ਜਾਂਦੇ
ਪੰਜਵੇਂ ਪਾਤਸ਼ਾਹ ਜੀ ਨੇ ਬਚਨ ਕੀਤਾ ਵੀ ਸੰਤ ਵਿੱਚ ਆਹ ਗੁਣ ਹੋਣੇ ਚਾਹੀਦੇ। ਪਹਿਲਾ ਗੁਣ ਵਾ ਜੀ ਆਠ ਪੈਰ ਨਿਕਟ ਕਰ ਜਾਣੇ। ਸੰਤ ਮਹਾਂਪੁਰਸ਼ ਪਰਮਾਤਮਾ ਨੂੰ ਅੱਠੇ ਪੈਰ ਨੇੜੇ ਸਮਝਦਾ, ਅੱਠੇ ਪੈਰ ਇਹ ਗੁਣ ਵਾ ਪਹਿਲਾ ਗੁਣ। ਅੱਠੇ ਪੈਰ ਉਹਦੀ ਯਾਦ ਵਿੱਚ ਰਹਿਣਾ ਤੇ ਦੂਜਾ ਗੁਣ ਪ੍ਰਭ ਕਾ ਕੀਆ ਮੀਠਾ ਮਨ। ਪ੍ਰਭੂ ਨੇ ਜੋ ਕੀਤਾ ਨਾ ਉਹ ਵਾਹ ਵਾਹ, ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ, ਕੋਈ ਨਾਰਾਜ਼ਗੀ ਨਹੀਂ। ਪਰਮੇਸ਼ਰ ਦੇ ਭਾਣੇ ਵਿੱਚ ਰਹਿਣਾ, ਪਰਮੇਸ਼ਰ ਦੇ ਕੀਤੇ ਨੂੰ ਸੱਤ ਕਰਕੇ ਮੰਨਣਾ, ਇਹ ਸੰਤ ਵਿੱਚ ਦੂਜਾ ਗੁਣ ਵਾ। ਪ੍ਰਭ ਕਾ ਕੀਆ ਮਿੱਠਾ ਮਨ, ਪ੍ਰਭੂ ਦੇ ਕੀਤੇ ਨੂੰ ਮਿੱਠਾ ਕਰਕੇ ਮੰਨਣਾ। ਸਮਝਣ ਵਾਸਤੇ ਮੈਂ ਇੱਕ ਛੋਟੀ ਜਿਹੀ ਸਾਖੀ ਲੈਣੀ। ਸ੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਜੋ ਖਡੂਰ ਸਾਹਿਬ ਦੇ ਵਿੱਚ ਸੇਵਾਦਾਰ ਰੋਜ਼ ਖਿਚੜੀ ਬਣਾਉਂਦਾ ਸੀ, ਉਹਨਾਂ ਦਿਨਾਂ ਦੇ ਵਿੱਚ ਬਾਹਰ ਚੁੱਲ੍ਹੇ ਹੁੰਦੇ ਸੀ, ਚੁੱਲ੍ਹਿਆਂ ਦੇ ਉੱਤੇ ਭੋਜਨ ਤਿਆਰ ਕੀਤਾ ਜਾਂਦਾ ਸੀ। ਕਹਿੰਦੇ ਇੱਕ ਦਿਨ ਬਹੁਤ ਤੇਜ਼ ਹਨੇਰੀ ਆਈ, ਬਹੁਤ ਤੇਜ਼ ਹਵਾ ਚੱਲੀ, ਉਹ ਸੇਵਕ ਅੱਗ ਬਾਲਦਾ ਅਤੇ ਅੱਗ ਬਾਲਦੀ ਨਹੀਂ। ਉੱਧਰੋਂ ਟਾਈਮ ਹੋਇਆ ਗੁਰੂ ਅੰਗਦ ਦੇਵ ਜੀ ਦਾ ਖਿਚੜੀ ਖਾਣ ਦਾ, ਉਹ ਸੇਵਾਦਾਰ ਆਇਆ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ, ਕਹਿੰਦਾ ਜੀ ਮਹਾਰਾਜ ਕਿਰਪਾ ਕਰ ਦਿਓ, ਆ ਹਨੇਰੀ ਬੰਦ ਕਰ ਦਿਓ। ਅਤੇ ਗੁਰੂ ਸਾਹਿਬ ਕਹਿੰਦੇ ਕੀ ਕਾਰਨ? ਕਹਿੰਦਾ ਜੀ ਖਿਚੜੀ ਤਿਆਰ ਕਰਨੀ ਆ ਤੁਹਾਡੇ ਵਾਸਤੇ, ਅਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਆਪਾਂ ਖਿਚੜੀ ਬਾਅਦ ਵਿੱਚ ਖਾ ਲਵਾਂਗੇ, ਆਪਾਂ ਮਾਲਕ ਦੇ ਕੀਤੇ ਦੇ ਅੱਗੇ ਕੋਈ ਵੀ ਆਪਾਂ ਬੇਨਤੀ ਨਹੀਂ ਕਰਨੀ, ਉਹ ਜੋ ਵਾਹਿਗੁਰੂ ਕਰ ਰਿਹਾ ਨਾ ਉਹ ਚੰਗਾ ਹੀ ਕਰ ਰਿਹਾ, ਤੂੰ ਆਰਾਮ ਨਾਲ ਬੈਠ ਜਾ, ਜਦੋਂ ਹਨੇਰੀ ਹਟ ਜਾਵੇਗੀ ਉਦੋਂ ਆਪਾਂ ਭੋਜਨ ਤਿਆਰ ਕਰ ਲਵਾਂਗੇ। ਇਹ ਆ ਮਹਾਂਪੁਰਸ਼ ਦੇ ਵਿੱਚ ਗੁਣ। ਆਪਾਂ ਕੀ ਕਰਦੇ ਹਾਂ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੁਜਾਰੀ ਹਾਂ, ਜੇ ਅਰਦਾਸ ਨਹੀਂ ਪ੍ਰਵਾਨ ਹੋਈ ਤਾਂ ਦਰ ਬਦਾਰ ਚਲੇ ਜਾਂਦੇ ਹਾਂ ਇੱਧਰ ਉੱਧਰ, ਕਦੀ ਕਿਤੇ ਕਦੀ ਕਿਤੇ। ਗੁਰੂ ਦਾ ਦਰ ਛੱਡ ਕੇ ਦਰ ਬਾਜ਼ਾਰ ਜਾ ਕੇ ਗੱਲ ਨਹੀਂ ਜੇ ਬਾਨੀ, ਇਹ ਪ੍ਰੈਕਟੀਕਲ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਇਸ ਜੈ ਵਡਿਆਵਰ ਨਾ ਕੋਈ, ਇਹ ਬਾਣੀ ਨਿਰੰਕਾਰ ਵਾ। ਜੇ ਇੱਥੇ ਕੰਮ ਨਹੀਂ ਨਾ ਰਾਸ ਆਉਣਾ ਫਿਰ ਕਿਤੇ ਵੀ ਨਹੀਂ ਆਉਣਾ, ਇਹ ਵਿਸ਼ਵਾਸ ਰੱਖੋ, ਸ਼ਰਧਾ ਰੱਖੋ। ਤੇ ਤੀਜਾ ਗੁਣ ਮਹਾਂਪੁਰਸ਼ ਵਿੱਚ ਕਿਹੜਾ ਹੁੰਦਾ? ਏਕ ਨਾਮ ਸੰਤਨ ਆਧਾਰ। ਕਹਿੰਦੇ ਮਹਾਂਪੁਰਸ਼ ਇੱਕ ਨਾਮ ਨੂੰ ਆਸਰਾ ਰੱਖਦੇ, ਇੱਕ ਨਾਮ ਨੂੰ, ਉਹਨਾਂ ਦਾ ਆਧਾਰ ਕੀ ਆ? ਨਾਮ। ਉਹ ਨਾਮ ਨੂੰ ਆਸਰਾ ਰੱਖਦੇ, ਮਨੁੱਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕ ਹੈ ਭਗਵਾਨ। ਇੱਕ ਨਾਮ ਦਾ ਆਸਰਾ। ਤੇ ਚੌਥਾ ਗੁਣ ਜੀ ਹੋਏ ਰਹੇ ਸਭ ਕੀ ਪਗ ਸ਼ਾਰ।
ਕਹਿੰਦੇ ਇੰਨੀ ਨਿਮਰਤਾ ਇੰਨਾ ਨਿਮਾਣਾਪਨ ਆਪਣੇ ਆਪ ਨੂੰ ਮਾੜਾ ਕਹਿਣਾ ਤੇ ਦੂਜਿਆਂ ਨੂੰ ਚੰਗਾ ਕਹਿਣਾ ਜਿਵੇਂ ਗੁਰੂ ਅਰਜਨ ਦੇਵ ਜੀ ਨੇ ਕਿਹਾ ਸੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ ਆਪਾਂ ਕਹਿੰਦੇ ਹਾਂ ਆਪਾਂ ਕਹਿੰਦੇ ਮੈਂ ਚੰਗਾ ਵਾਂ ਤੇ ਬਾਕੀ ਸਾਰੇ ਮਾੜੇ ਆ ਕਬੀਰ ਸਾਹਿਬ ਦੀ ਬਾਣੀ ਪੜ੍ਹੋ ਕਬੀਰ ਸਾਹਿਬ ਕਹਿੰਦੇ ਕਬੀਰ ਸਭ ਤੇ ਹਮ ਬੁਰੇ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ ਜਿਨ ਐਸਾ ਕਰ ਬੁੱਝਿਆ ਤੇ ਮੀਤ ਹਮਾਰਾ ਸੋਏ ਇਹ ਚੌਥਾ ਗੁਣ ਮਹਾਂਪੁਰਸ਼ ਵਿੱਚ ਹੁੰਦਾ ਆਪਣੇ ਆਪ ਨੂੰ ਬਹੁਤ ਨਿਮਰਤਾ ਦੇ ਘਰ ਵਿੱਚ ਰੱਖਣਾ ਕਿਸੇ ਨੂੰ ਆਪਣੀ ਜ਼ਬਾਨ ਦੇ ਨਾਲ ਮਾੜਾ ਨਹੀਂ ਕਹਿਣਾ ਅੱਗੇ ਬਚਨ ਕੀਤਾ ਸੰਤ ਰਹਿਤ ਸੁਣੋ ਮੇਰੇ ਭਾਈ ਕਹਿੰਦੇ ਮੇਰੇ ਭਾਈਓ ਅਸੀਂ ਤੁਹਾਨੂੰ ਸੰਤਾਂ ਦੀ ਮਰਿਆਦਾ ਸੰਤਾਂ ਦੀ ਰਹਿਤ ਮਹਾਂਪੁਰਸ਼ ਦਾ ਜੀਵਨ ਦੱਸ ਰਹੇ ਹਾਂ ਵੀ ਮਹਾਂਪੁਰਸ਼ ਦਾ ਜੀਵਨ ਗੁਰਬਾਣੀ ਅਨੁਸਾਰ ਕੈਸਾ ਵਾ ਅੱਗੇ ਕਹਿੰਦੇ ਉਹ ਆ ਕੀ ਮਹਿਮਾ ਕਥਨ ਨਾ ਜਾਈ ਕਹਿੰਦੇ ਉਹਨਾਂ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ ਕੋਈ ਮਹਾਂਪੁਰਸ਼ ਦੇ ਜੀਵਨ ਦੇ ਬਾਰੇ ਬਿਆਨ ਨਹੀਂ ਕਰ ਸਕਦਾ ਵਰਤਨ ਜਾ ਕੇ ਏਕੋ ਨਾਮ ਉਹਨਾਂ ਦਾ ਵਰਤੋਂ ਵਿਹਾਰਾ ਕੇਵਲ ਨਾਮ ਹੁੰਦਾ ਨਾਮ ਉਹ ਨਾਮ ਦੇ ਨਾਲ ਸਾਂਝ ਪਾਉਂਦੇ ਉਹ ਨਾਮ ਦੇ ਜੀ ਵਿਚਾਰ ਕਰਦੇ ਉਹ ਨਾਮ ਤੋਂ ਬਗੈਰ ਕੋਈ ਦੂਜੀ ਗੱਲ ਨਹੀਂ ਜੇ ਕਰਦੇ ਮਹਾਂਪੁਰਸ਼ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਜਿਹੜੇ ਬਿਹੰਗਮ ਰਹਿੰਦੇ ਸਨ ਉਹਨਾਂ ਨੂੰ ਇਹ ਹੁਕਮ ਸੀ ਵੀ ਰਾਤ ਨੂੰ ਪ੍ਰਸ਼ਾਦਾ ਨਹੀਂ ਛਕਣਾ ਜਿਹੜਾ ਕਹਿੰਦੇ ਪ੍ਰਸ਼ਾਦਾ ਜ਼ਿਆਦਾ ਛਕ ਲੈਂਦਾ ਉਹ ਸੌਂ ਜਾਂਦਾ ਸੌਣ ਵਾਸਤੇ ਨਹੀਂ ਆਪਾਂ ਆਏ ਗੁਰੂ ਸਾਹਿਬ ਨੇ ਹੁਕਮ ਕੀਤਾ ਪੇਟ ਭਰਿਓ ਪਸ਼ੂਆਂ ਜਿਉਂ ਸੋਇਓ ਮਨੁੱਖ ਜਨਮ ਹੈ ਹਾਰਿਓ ਕਹਿੰਦੇ ਇਹ ਮਨੁੱਖ ਜਨਮ ਦਾ ਕਰਤਵ ਨਹੀਂ ਵੀ ਪੇਟ ਭਰ ਲਿਆ ਤੇ ਪਸ਼ੂਆਂ ਵਾਂਗ ਸੌਂਗੇ ਮਹਾਂਪੁਰਸ਼ ਜਿਹੜੇ ਬਿਹੰਗ ਮਰੀਂਦੇ ਸਨ ਉਹਨਾਂ ਨੂੰ ਹੁਕਮ ਸੀ ਵੀ ਸਵਾ ਪੈਰ ਰਾਤ ਰਹਿੰਦਿਆਂ ਉੱਠ ਕੇ ਸਿਮਰਨ ਕਰਨਾ ਬਾਬਾ ਜੀ ਨੇ ਸਾਰਿਆਂ ਨੂੰ ਨਹਿਰ 'ਤੇ ਲੈ ਆਉਣਾ ਉੱਥੇ ਬਿਹੰਗਮਾਂ ਨੂੰ ਸਿਮਰਨ ਕਰਨ ਦਾ ਹੁਕਮ ਸੀ ਜਿਹੜਾ ਨਹੀਂ ਕਰਦਾ ਸੀ ਨਾ ਉਹਨੂੰ ਜ਼ਰੂਰ ਧੱਕੇ ਦੇ ਨਾਲ ਉਠਾਉਣਾ ਉਹਨੂੰ ਵੀ ਉੱਠ ਇੱਥੇ ਕੀ ਕਰਨ ਆਇਆ ਸੌਣ ਵਾਸਤੇ ਆਇਆ ਤੂੰ ਉੱਠ ਕੇ ਸਿਮਰਨ ਕਰ ਬਾਣੀ ਨਾਲ ਜੁੜ ਮਹਾਂਪੁਰਸ਼ਾਂ ਦਾ ਵਰਤੋਂ ਵਿਹਾਰਾ ਕੇਵਲ ਨਾਮ ਹੁੰਦਾ ਜੀ ਨਾਮ ਵਰਤਨ ਜਾ ਕੇ ਕੇ ਨਾਮ ਆਨੰਦ ਰੂਪ ਕੀਰਤਨ ਵਿਸ਼ਰਾਮ ਉਹਨਾਂ ਦਾ ਟਿਕਾਣਾ ਕਿੱਥੇ ਹੁੰਦਾ ਜੀ ਆ ਕੀਰਤਨ ਦੇ ਵਿੱਚ ਉਹਨਾਂ ਦਾ ਵਿਸ਼ਰਾਮ ਕਿੱਥੇ ਆ ਜੀ ਸੁਰਤ ਕਿੱਥੇ ਆ ਕੀਰਤਨ ਦੇ ਵਿੱਚ ਸਾਡੇ ਮਹਾਂਪੁਰਸ਼ ਸਤਿਕਾਰਯੋਗ ਜਿਨ੍ਹਾਂ ਦੀ ਰਸਨਾ 'ਤੇ ਮਾਲਕ ਨੇ ਬੜੀ ਕਿਰਪਾ ਵਾ ਜਦੋਂ ਕੀਰਤਨ ਕਰਦੇ ਨੇ
ਐਨ ਸੰਗਤਾਂ ਜੁੜ ਜਾਂਦੀਆਂ ਤੇ ਮਹਾਂਪੁਰਸ਼ ਵੀ ਸਦਾ ਕੀਰਤਨ ਦੇ ਵਿੱਚ ਹੀ ਵਿਸ਼ਰਾਮ ਕਰਦੇ ਆ। ਇਹ ਮਹਾਂਪੁਰਸ਼ ਵਿੱਚ ਗੁਣ ਵਾ ਆਨੰਦ ਰੂਪ ਕੀਰਤਨ ਵਿਸ਼ਰਾਮ, ਕਿ ਜਿਹੜਾ ਕੀਰਤਨ ਦੇ ਵਿੱਚ ਵਿਸ਼ਰਾਮ ਕਰਨਾ ਇਹ ਆਨੰਦ ਆ, ਸਦਾ ਆਨੰਦ, ਸਦਾ ਆਨੰਦ ਦੀ ਦਾਤ ਮਿਲਦੀ। ਅੱਗੇ ਅਗਲਾ ਗੁਣ ਦੱਸਿਆ, ਬਿੱਤਰ ਸੱਤਰ ਜਾ ਕੇ ਏਕ ਸਮਾਨੇ। ਮਹਾਂਪੁਰਸ਼ ਦੇ ਮਿੱਤਰ ਤੇ ਸੱਤਰ ਦੁਸ਼ਮਣ ਇੱਕ ਬਰਾਬਰ ਹੁੰਦੇ। ਉਹ ਇਹ ਨਹੀਂ ਕਹਿੰਦੇ ਵੀ ਆਹ ਮੇਰਾ ਦੁਸ਼ਮਣ ਵਾ ਆਹ ਮੇਰਾ ਮਿੱਤਰ ਆ, ਉਹ ਤਾਂ ਇਹ ਕਹਿੰਦੇ ਨਾ ਕੋ ਮੇਰਾ ਦੁਸ਼ਮਣ ਰਹਿਆ ਨਾ ਹਮ ਕਿਸਕੇ ਬਹਿਰਾਈ, ਸਭ ਕੋ ਮੀਤ ਹਮ ਆਪਣ ਕੀਨਾ ਹਮ ਸਭਨਾ ਕੇ ਸਾਜਨ। ਉਹਨਾਂ ਦੇ ਵਾਸਤੇ ਮਿੱਤਰ ਸੱਤਰ ਇੱਕ ਬਰਾਬਰ। ਪ੍ਰਭ ਆਪਣੇ ਬਿਨਿਆ ਵਰਨਾ ਜਾਣੇ, ਸਾਰਿਆਂ ਦੇ ਵਿੱਚ ਆਪਣਾ ਪ੍ਰਭੂ ਵੱਸਦਾ ਦੇਖਦੇ ਆ, ਸਾਰਿਆਂ ਵਿੱਚ ਇੱਕ ਪ੍ਰਭੂ ਨੂੰ ਦੇਖਦੇ ਆ। ਕੋਟ ਕੋਟ ਅੱਗ ਕਾ ਕਾਟਨਹਾਰਾ, ਅੱਗ ਕਹਿੰਦੇ ਨੇ ਪਾਪਾਂ ਨੂੰ, ਕਹਿੰਦੇ ਕਰੋੜਾਂ ਹੀ ਪਾਪ ਮਹਾਂਪੁਰਸ਼ ਨਾਮ ਦੇ ਨਾਲ ਜੋੜ ਕੇ ਕੱਟ ਦਿੰਦੇ ਆ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਿੰਨੇ ਪਾਪੀਆਂ ਦਾ ਭਲਾ ਕੀਤਾ ਆਪਾਂ ਗਿਣਤੀ ਕਰ ਸਕਦੇ ਹਾਂ? ਨਹੀਂ ਗਿਣਤੀ ਕਰ ਸਕਦੇ। ਕਰੋੜਾਂ ਹੀ ਪਾਪੀਆਂ ਦੇ ਪਾਪ ਦੂਰ ਕਰਕੇ ਨਾਮ ਦੇ ਨਾਲ ਜੋੜ ਦਿੱਤਾ। ਦੁੱਖ ਦੂਰ ਕਰਨ ਜੀ ਕੇ ਦਾਤਾਰਾ, ਕਹਿੰਦੇ ਦੁੱਖ ਦੂਰ ਕਰਨ ਦੇ ਸਮਰੱਥ ਤੇ ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਣ ਮਿਲਾਏ, ਜੀ ਦੀ ਦਾਤ ਦੇਣ ਦੇ ਸਮਰੱਥ। ਸੂਰ ਵੀਰ ਬਚਨ ਕੇ ਬਲੀ, ਕਹਿੰਦੇ ਸੂਰਮੇ ਕਿੰਨੇ ਕਾ ਅਵਕਾਰਾਂ ਨੂੰ ਲਾਗੇ ਨਹੀਂ ਆਉਣ ਦਿੰਦੇ ਤੇ ਬਚਨ ਦੀ ਪਾਲਣਾ ਪੂਰੀ ਕਰਨੀ ਆ। ਮਹਾਂਪੁਰਸ਼ਾਂ ਨੇ ਤੁਹਾਡੇ ਨਾਲ ਬਚਨ ਕੀਤਾ ਸੀ ਨਾ, ਹਾਪੜ ਤੋਂ ਚੱਲੇ ਨੇ 2 ਵਜੇ ਰਾਤ ਦੇ ਸੰਤ ਬਾਬਾ ਨਿਰਮਲ ਸਿੰਘ ਜੀ ਮਹਾਂਪੁਰਸ਼ ਰੇਰੂ ਸਾਹਿਬ ਵਾਲੇ। ਸਾਧ ਸੰਗਤ ਕਾਹਦੇ ਵਾਸਤੇ ਆਇਆ? ਨਾਮ ਦੇ ਨਾਲ ਜੋੜਨ ਵਾਸਤੇ। ਵੀ ਜੇ ਆਪਾਂ ਲੁਧਿਆਣੇ ਵਾਲੇ ਨਾ ਆਈਏ ਤਾਂ ਕੀ ਫਾਇਦਾ ਫਿਰ? ਮਹਾਂਪੁਰਸ਼ ਤਾਂ ਹਾਪੜ ਤੋਂ ਤੁਰੇ ਨੇ, ਇੰਨਾ ਟਾਈਮ ਰਸਤੇ ਵਿੱਚ ਬਤੀਤ ਕਰਕੇ ਤੁਹਾਡਾ ਭਲਾ ਕਰਨ ਵਾਸਤੇ ਜਨ ਪਾਰੇ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਣ ਮਿਲਾਏ। ਇਹਨਾਂ ਦਾ ਵੀ ਜੀ ਕਰਦਾ ਵੀ ਸੌ ਜਾਈਏ, ਪਰ ਗਿਆਨਵਾਨ ਬੰਦਾ ਸੌ ਨਹੀਂ ਸਕਦਾ। ਕਬੀਰ ਸਾਹਿਬ ਕਹਿੰਦੇ, ਕਬੀਰ ਜਿਨ੍ਹਾਂ ਕਿਛੂ ਜਾਣਿਆ ਨਹੀਂ, ਤਿੰਨ ਸੁੱਖ ਨੀਂਦ ਵਿਹਾਏ, ਉਹ ਤਾਂ ਸਿਰਹਾਣੇ ਬਾਂਹ ਦੇ ਕੇ ਸੌ ਗਿਆ ਜਿਹਨੂੰ ਪਤਾ ਹੀ ਨਹੀਂ ਆ ਸਰੀਰ ਦਾ ਪ੍ਰਯੋਜਨ ਕੀ ਆ। ਹਮੋ ਜਾ ਬੂਝਾ ਬੂਝਣਾ ਪੂਰੀ ਪਰੀ ਬੁਲਾਏ, ਕਹਿੰਦੇ ਅਸੀਂ ਹੁਣ ਗੁਰੂ ਦੀ ਕਿਰਪਾ ਹੋ ਗਈ, ਬੁੱਝ ਲਿਆ ਸਾਡੇ ਗਲ ਵਿੱਚ ਕਹਿੰਦੀ ਬਲਾ ਪੈ ਗਈ, ਨਾ ਸੌ ਸਕਦੇ ਹਾਂ ਨਾ ਖਾ ਸਕਦੇ ਹਾਂ, ਬਸ ਪਰਮੇਸ਼ਰ ਦੀ ਯਾਦ ਵਿੱਚ ਸਵਾਸਾਂ ਦੀ ਪੂੰਜੀ ਨੂੰ ਸਫਲੀ ਕਰਦੀ। ਇਹ ਬਚਨ ਕੇ ਬਲੀ ਹੋਇਆ ਕਰਦੇ ਮਹਾਂਪੁਰਸ਼। ਕੌਲਿਆ ਵਪਰੀ ਸੰਤੀ ਸ਼ਲੀ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਿਹੜੀ ਕੌਲਾਂ ਵਪਰੀ ਆ ਨਾ ਮਾਇਆ, ਇਹਨੇ ਸਾਰੀ ਦੁਨੀਆ ਦੇ ਉੱਤੇ ਪ੍ਰਭਾਵ ਪਾ ਲਿਆ, ਇਸ ਸੰਤਾਂ ਦੇ ਅੱਗੇ ਨਿਮਾਣੀ ਬਣ ਜਾਂਦੀ ਆ, ਵਿਚਾਰੀ ਬਣ ਜਾਂਦੀ ਆ। ਸੰਤਾਂ ਨੇ ਇਹਨੂੰ ਛਲਿਆ, ਸੰਤ ਮਹਾਰਾਜ ਨੇ ਸਾਰੀ ਉਮਰ ਮਾਇਆ ਨੂੰ ਹੱਥ ਹੀ ਨਹੀਂ ਲਾਇਆ। ਵੱਡੇ ਵੱਡੇ ਰਾਜੇ ਮਹਾਰਾਜੇ ਮਾਇਆ ਲੈ ਕੇ ਪਿੱਛੇ ਪਿੱਛੇ ਫਿਰਦੇ ਆ, ਮਹਾਂਪੁਰਸ਼ਾਂ ਨੇ ਪਰਵਾਹ ਹੀ ਨਹੀਂ ਕੀਤੀ। ਉਹਨਾਂ ਤੇ ਇਹ ਆਖਿਆ ਵੀ ਨਾਨਕ ਕੈ ਘਰ ਕੇਵਲ ਨਾਮ, ਸਾਨੂੰ ਨਾਮ ਤੋਂ ਬਗੈਰ ਹੋਰ ਕੋਈ ਚੀਜ਼ ਨਹੀਂ ਚਾਹੀਦੀ। ਮਾਇਆ ਨਿਮਾਣੀ ਨੂੰ
ਛਲ ਲਿਆ ਮਹਾਂਪੁਰਸ਼ਾਂ ਨੇ ਗੋਲਾਂ ਬਪਰੀ ਸੰਤੀ ਸ਼ਲੀ ਆਖਰੀ ਪੰਕਤੀਆਂ ਤਾਂ ਕਾ ਸੰਗ ਬਾਂਛੇ ਸੁਰਦੇਵ ਕਹਿੰਦੇ ਇਹੋ ਜਿਹੇ ਮਹਾਂਪੁਰਸ਼ਾਂ ਦਾ ਸੰਗਤ ਦੇਵ ਤੇ ਮੰਗਦੇ ਦੇਵ ਤੇ ਕਿ ਸਾਨੂੰ ਮਹਾਂਪੁਰਸ਼ਾਂ ਦੀ ਸੰਗਤ ਮਿਲ ਜੇ ਸਾਡਾ ਭਲਾ ਹੋ ਜੇ ਜਿਹੜੀ ਸਾਡੇ ਜੀਵਨ ਵਿੱਚ ਰੁਕਾਵਟ ਆਈ ਆ ਦੂਰ ਕਰ ਦੇਣਾ ਅਮੋਘ ਦਰਸ ਸਫਲ ਜਾ ਕੀ ਸੇਵ ਕਹਿੰਦੇ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਬੰਦਾ ਖਾਲੀ ਨਹੀਂ ਮੁੜਦਾ ਆਪ ਜੀ ਰਾੜਾ ਸਾਹਿਬ ਸੰਗਤਾਂ ਜਾਣ ਵਾਲੇ ਹੋ ਦੱਸੋ ਮਹਾਂਪੁਰਸ਼ਾਂ ਦੇ ਕੋਲ ਜਾ ਕੇ ਤੁਸੀਂ ਖਾਲੀ ਮੁੜਦੇ ਸੀ ਜੋ ਮੰਗਦੇ ਸੀ ਉਹ ਦਾਤਾ ਮਹਾਂਪੁਰਸ਼ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਤੋਂ ਲੈ ਕੇ ਦਿੰਦੇ ਸਨ ਸਫਲ ਜਾ ਕੀ ਸੇਵ ਜਿਨ੍ਹਾਂ ਦੀ ਸੇਵਾ ਸਫਲ ਫਲ ਦੇਣ ਵਾਲੀ ਆ ਆਖਰੀ ਪੰਕਤੀ ਕਰ ਜੋੜ ਨਾਨਕ ਕਰੇ ਅਰਦਾਸ ਮੋਏ ਸੰਤੈ ਟੈਲ ਦੀਜੈ ਗੁਣ ਤਾਸ ਕਹਿੰਦੇ ਕਰ ਜੋੜ ਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਆ ਕਹਿੰਦੇ ਅਰਦਾਸ ਕਰਦੇ ਹਾਂ ਕਿ ਮੈਨੂੰ ਸੰਤਾਂ ਦੀ ਸੇਵਾ ਮਿਲ ਜਾਵੇ ਉਹਨਾਂ ਦੀ ਸੰਗਤ ਮਿਲ ਜਾਵੇ ਉਹਨਾਂ ਦੀ ਸੋਭਤ ਮਿਲ ਜਾਵੇ ਸੋ ਆਪ ਸਰਬੱਤ ਸੰਗਤ ਜੀ ਭਾਗਾਂ ਵਾਲਿਓ ਸੰਤ ਮਹਾਰਾਜ ਜੀ ਦਾ ਜਨਮ ਦਿਹਾੜਾ ਆਪਾਂ ਮਨਾ ਰਹੇ ਹਾਂ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠੇ ਹੋ ਅਤੇ ਭਾਈ ਸਾਹਿਬ ਭਾਈ ਦਇਆ ਸਿੰਘ ਸੰਤ ਸੇਵਕ ਜਥੇ ਨੇ ਮਹਾਨ ਉਪਰਾਲਾ ਕੀਤਾ ਇਸ ਜਥੇ 'ਤੇ ਸਤਿਗੁਰਾਂ ਦੀ ਅਪਾਰ ਕਿਰਪਾ ਭਾਈ ਸਾਹਿਬ ਭਾਈ ਕੁਲਵੀਰ ਸਿੰਘ ਜੀ ਅਤੇ ਸਮੂਹ ਇਹਨਾਂ ਦੇ ਸੇਵਾਦਾਰ ਜਿਨ੍ਹਾਂ ਦੇ ਮਨ ਵਿੱਚ ਹਰ ਵੇਲੇ ਇਹ ਸੋਚ ਰਹਿੰਦੀ ਆ ਕਿ ਸੰਗਤਾਂ ਨੂੰ ਬਾਣੀ ਨਾਲ ਬਾਣੇ ਨਾਲ ਨਾਮ ਦੇ ਨਾਲ ਜੋੜਿਆ ਜਾਵੇ ਸੋ ਅੱਜ ਸਾਡੇ ਵਿੱਚ ਬਹੁਤ ਸਤਿਕਾਰਯੋਗ ਸੰਤ ਬਾਬਾ ਨਿਰਮਲ ਸਿੰਘ ਜੀ ਰੇਰੂ ਸਾਹਿਬ ਹਾਪੜ ਵਾਲੇ ਜਿਨ੍ਹਾਂ ਨੇ ਮਹਾਨ ਉੱਦਮ ਕੀਤਾ ਆਪ ਜੀ ਵਾਸਤੇ ਟਾਈਮ ਕੱਢਿਆ ਸੋ ਮੇਰੀ ਸਮੂਹ ਸੰਗਤਾਂ ਨੂੰ ਬੇਨਤੀ ਆ ਭਾਈ ਆ ਕੇ ਦੀਵਾਨ ਹਾਲ ਵਿਖੇ ਬੈਠੋ ਬਾਬਾ ਜੀ ਨੇ ਇੱਕ ਘੰਟਾ ਕੀਰਤਨ ਦੀ ਹਾਜ਼ਰੀ ਭਰਨੀ ਆ ਅਤੇ ਬੜੇ ਧਿਆਨ ਦੇ ਨਾਲ ਸਾਵਧਾਨ ਇਕਾਗਰ ਚਿੱਤ ਹੋ ਕੇ ਇਹ ਨਹੀਂ ਵੀ ਧਿਆਨ ਲਾਂਭੇ ਹੋਵੇ ਮਹਾਂਪੁਰਸ਼ ਤਾਂ ਜਾਣ ਹੀ ਨਹੀਂ ਦਿੰਦੇ ਧਿਆਨ ਖਿੱਚ ਲੈਂਦੇ ਆਪਣੇ ਵੱਲ ਸੋ ਆਪ ਜੀ ਨੇ ਪੂਰੇ ਸਾਵਧਾਨ ਇਕਾਗਰ ਚਿੱਤ ਹੋ ਕੇ ਬਾਣੀ ਸਰਵਣ ਕਰਨੀ ਆ ਦਾਸ ਪਾਸੋਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫ਼ੀ ਆਓ ਬਾਬਾ ਜੀ ਦੇ ਇੱਥੇ ਆਉਣ 'ਤੇ ਆਪਾਂ ਇੱਕ ਜਕਾਰਾ ਲਾਉਣਾ ਬੜੇ ਪਿਆਰ ਦੇ ਨਾਲ ਸਾਰੀ ਸੰਗਤ ਬੋਲੇ